ਹਲੇ ਝਾੜੂ ਲਾ ਲੈ ਤੜਕੀ ਫੋਨ ਚੱਕ ਕੇ ਬਹਿ ਜਾਣੀ ਹੈ ਤੇਰਾ ਸਾਕ ਮੈਂ ਇਹ ਲਿਆਂਦਾ ਦੀ ਵੀ ਤੜਕੀ ਫੋਨ ਚੱਕ ਕੇ ਬਹਿ ਜਾ ਕਰੇ ਹੋਰ ਤਾਂ ਕੰਮ ਨਹੀਂ ਦਿੰਦਾ ਤੈਨੂੰ ਕੋਈ ਆ ਚੱਕ ਝਾੜੂ ਉਹ ਤਾਂ ਮੈਨੂੰ ਪਤਾ ਸੀ ਤੁਸੀਂ ਮੈਨੂੰ ਇੱਥੇ ਗੋਲੀ ਲਾਉਣ ਵਾਸਤੇ ਲੈ ਕੇ ਆਏ ਸੀ ਗੋਲੀ ਕੀ ਲੱਗ ਗਈ ਤੂੰ ਮੇਰੀ ਮੈਥੋਂ ਨਹੀਂ ਹੁੰਦਾ ਕੰਮ ਕੁਮ ਆਪੀ ਕਰ ਲਓ ਜੇ ਮੈਂ ਝਾੜੂ ਲਾਉਂਗੀ ਤੂੰ ਕੀ ਕਰੇਂਗੀ ਫਿਰ ਮੈਥੋਂ ਨਹੀਂ ਹੁੰਦਾ ਕੰਮ ਕੁਮ ਆਪੀ ਕਰ ਲਓ ਆਉਦਾ ਤੜਕੇ ਦੀ ਮੈਂ ਸਾਰੀ ਕਰੀ ਜਾਨੀ ਆ ਜੇ ਤੂੰ ਨਹੀਂ ਕਰਦੀ ਕੰਮ ਮੈਂ ਵੀ ਨਹੀਂ ਕਰਦੀ ਅੱਗ ਲੱਗੇ ਕੰਮਾਂ ਨੂੰ ਫੇਰ ਲੜ ਪੀਆਂ ਕਾਟੋ ਕਲੇਸ਼ ਫੇਰ ਪਾ ਲਿਆ ਉਹਨਾਂ ਦਾ ਤੜਕੀ ਪੁੱਛਦੀ ਆ ਕੀ ਕਰਦੀ ਕੀ ਹੋ ਗਿਆ ਅੱਗ ਤਾਂ ਤੁਸੀਂ ਲਾ ਰੱਖੀ ਹੈ ਤੜਕੀ ਜਲੂਸ ਕਢਾਉਣੀ ਆ ਗੁਆਂਢੀਆਂ ਦਿਖਾਉਂਦੀ ਆ ਗੁਆਂਢੀ ਦੇਖਦੇ ਨੇ ਕੋਠੇ ਚੜ ਚੜ ਕੀ ਹੋ ਗਿਆ ਹੁਣ ਤੂੰ ਇਹਨੂੰ ਸਮਝਾ ਦੇ ਮੈਨੂੰ ਕੰਮ ਨੂੰ ਨਾ ਕਿਹਾ ਕਰੀ ਕੰਮ ਨੂੰ ਨਾ ਕਹਿ ਇਹਨੂੰ ਵੱਡੀ ਮਹਾਰਾਣੀ ਨੂੰ ਜੇ ਕਰਦੀ ਤੂੰ ਨਹੀਂ ਕਰਦੀ ਮੈਂ ਵੀ ਨਹੀਂ ਹੈਗੀ ਦੋਨੀ ਨਾ ਕਰੋ ਮੈਂ ਹੀ ਕਰ ਲੈਂਦੀ ਹਾਂ ਆ ਜਾ ਭੋਲੇ ਹਿੰਮਤ ਨਾਲ ਆ ਜਾ ਫਿਰ ਆਪਾਂ ਖੇਤ ਚੱਲਣਾ ਸਬਜ਼ੀ ਗੁੱਡਣੀ ਅੱਜ ਕੋਈ ਨਾ ਚਾਹ ਪੀ ਲਈਏ ਪਹਿਲਾਂ ਫਿਰ ਚੱਲਦੇ ਹਾਂ ਮਾਂ ਤੂੰ ਝਾੜੂ ਲਾਈ ਜਾਂਦੀ ਆ ਉਹ ਕੀ ਕਰਦੀਆਂ ਨੇ ਉਹ ਦੋਨੇ ਕੀ ਕਰਦੀਆਂ ਨੇ ਉਹ ਆਰਾਮ ਕਰਦੀਆਂ ਨੇ ਪੁੱਤਾ ਕੀ ਗੱਲ ਉਹ ਕਹਿੰਦੀਆਂ ਚੱਲ ਉਹ ਬੁੜੀਆਂ ਨੇ ਮੈਂ ਮਟਿਆਰ ਆ ਚੱਲ ਮੈਂ ਲਾ ਲੈਣੀ ਆ ਇਹ ਤਾਂ ਕੋਈ ਗੱਲ ਨਾ ਹੋਈ ਗੱਲ ਕੀ ਹੋ ਗਈ ਗੱਲ ਕੀ ਹੋਣੀ ਸੀ ਪੁੱਤ ਉਹ ਕਹਿੰਦੀ ਮੈਂ ਨਹੀਂ ਕੰਮ ਕਰਦੀ ਉਹ ਕਹਿੰਦੀ ਮੈਂ ਨਹੀਂ ਕਰਦੀ ਮੈਂ ਆਖਿਆ ਚੱਲ ਮੈਂ ਕਰ ਲੈਣੀ ਆ ਤੜਕੇ ਦੀਆਂ ਹੀ ਲੜੀ ਜਾਂਦੀਆਂ ਸੀ ਵਜੋਂ ਦੋਨੇ ਉਹਨਾਂ ਦਾ ਮੈਂ ਕਰਦਾ ਲੋਟ ਨਹੀਂ ਭੋਲੇ ਐ ਗੁੱਸੇ ਨਾਲ ਨਹੀਂ ਕੰਮ ਠੀਕ ਆਉਣਾ ਠੰਡਾ ਰਹਿ ਮੈਨੂੰ ਐਂ ਲੱਗਦਾ ਪੁੱਤ ਤੁਹਾਡੇ ਭਾਈਆਂ 'ਚ ਨਾ ਫਰਕ ਪਵਾ ਦੇਣ ਜੇ ਐਂ ਲੜੀ ਗਈਆਂ ਉਹ ਸਾਡੇ 'ਚ ਨਹੀਂ ਫਰਕ ਆਉਂਦਾ ਕੁਛ ਮਰਜ਼ੀ ਕਰੀ ਜਾਣ ਚਾਹੇ ਚੱਲ ਹੋਰ ਮੈਨੂੰ ਤਾਂ ਹੀ ਡਰ ਲੱਗਦਾ ਕੁਛ ਨਹੀਂ ਹੁੰਦਾ ਮਾਂ ਫਿਕਰ ਨਾ ਕਰ ਪੁੱਤ ਮੈਨੂੰ ਤਾਂ ਲੱਗਦਾ ਤੀਵੀਆਂ ਦੀ ਜਾਤ ਹੀ ਹੈ ਜੇ ਸੋ ਭਾਈਆਂ ਭਾਈਆਂ ਦਾ ਫਰਕ ਨਾ ਪਵਾ ਦੇਣ ਸਾਡੇ 'ਚ ਨਹੀਂ ਫਰਕ ਪਵਾ ਸਕਦੀਆਂ ਅਸੀਂ ਤਾਂ ਪਹਿਲਾਂ ਵੀ ਇਕੱਠੇ ਸੀਗੇ ਹੁਣ ਵੀ ਇਕੱਠੇ ਹਾਂ ਅਤੇ ਅੱਗੇ ਵੀ ਇਕੱਠੇ ਹੀ ਰਹਾਂਗੇ ਮੈਂ ਤਾਂ ਆਪ ਪੁੱਤ ਇਹੀ ਸੁੱਖਾਂ ਸੁੱਖ ਦਿਆਂ 24 ਘੰਟੇ ਵੀ ਤੁਸੀਂ ਇਕੱਠੇ ਹੀ ਰਹੋ ਪਰਮਾਤਮਾ ਸੁੱਖ ਰੱਖੇ ਮੈਂ ਸਾਦਾ ਉਹਨੂੰ ਪਾ ਲਾ ਆ ਜਾ ਬਾਹਰ ਖੜ ਜਾ ਉਹਨੂੰ ਵੀ ਆਈ ਜਾਣ ਦੇ ਫਿਰ ਕਰਦੇ ਗੱਲ ਆ ਜਾ ਹੁਣ ਤੂੰ ਵੀ ਬੈਂਡ ਵਾਜਾ ਸੱਦਣੇ ਪੈਣਗੇ ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ ਮਾਂ ਕੰਮ ਕਰਦੀ ਆ ਤੁਸੀਂ ਵਿਹਲੀਆਂ ਦੋਨੇ ਵਿਹਲੀਆਂ ਬੈਠੀਓ ਕੰਮ ਤਾਂ ਜੇ ਸਾਰੇ ਕਰਨ ਨਾਲੇ ਤਾਂ ਕੰਮ ਹੋ ਜਾਂਦਾ ਨਾਲੇ ਟੱਬਰ ਦਾ ਥਵਾਕ ਬਣਿਆ ਰਹਿੰਦਾ ਰਲ ਮਿਲ ਕੇ ਕਰਨ ਨਾਲ ਨਾ ਤੁਸੀਂ ਵਿਹਲੀਆਂ ਬੈਠੀਆਂ ਰਹੋ ਮਾਂ ਕੰਮ ਕਰੇ ਚੰਗਾ ਲੱਗਦਾ ਕਿਤੇ ਇਹ ਚੱਲ ਇਹ ਰਾਜੀ ਰਹਿਣ ਪੁੱਤ ਕੰਮ ਤਾਂ ਮੈਂ ਕਰੀ ਜਾਊ ਮੈਂ ਤਾਂ ਰਾਜੀ ਹਾਂ ਇਹੀ ਵਾਲੀ ਚੌਧਰ ਕਰਦੀ ਆ ਮੈਂ ਕੀ ਚੌਧਰ ਕਰੀ ਤੈਨੂੰ ਝਾੜੂ ਲਾਉਣ ਨੂੰ ਕਿਹਾ ਮੈਂ ਜੇ ਮੈਂ ਝਾੜੂ ਲਾਉਂਗੀ ਤੂੰ ਕੀ ਕਰੇਂਗੀ ਫਿਰ ਮੈਂ ਤਾਂ ਜੇ ਬਰਾਬਰ ਦਾ ਕੰਮ ਕਰੇਂਗੀ ਫਿਰ ਕੰਮ ਕਰੂੰ ਨਹੀਂ ਰੱਖਾ ਮੈਂ ਵੀ ਨਹੀਂ ਤੋੜਦੀ ਮਾਂ ਇਹਨਾਂ ਨੂੰ ਕੰਮ ਵੰਡ ਕੇ ਦੇ ਕੇ ਦੇਖ ਲੈ ਆਪੇ ਕਰਿਆ ਕਰਨਗੇ ਆਪਦੇ ਹਿੱਸੇ ਦਾ ਆਪੇ ਕਰਿਆ ਕਰੂ ਅਗਲੀ ਐਂ ਦੇਖ ਲੈਂਦੇ ਪੁੱਤ ਤੁਹਾਡੇ ਕਹੇ ਤੋਂ ਐਂ ਕਰਨਾ ਫਿਰ ਐਂ ਲੋਟ ਆਉਣਗੇ ਹੁਣ ਤਾਂ ਇਹ ਆਉਂਦੀਆਂ ਨਹੀਂ ਐਂ ਦੇਖ ਲਓ ਐਂ ਠੀਕ ਹੈ ਚਲੋ ਐਂ ਦੇਖ ਲੈਣਾ ਕੰਮ ਵੰਡ ਕੇ ਦੇਖ ਲਾਂਗੇ ਵੰਡ ਕੇ ਇਹਨਾਂ ਨੂੰ ਕੰਮ ਦੇ ਦੇ ਆਪੇ ਆਪਦੇ ਹਿੱਸੇ ਦਾ ਅਗਲੀ ਕਰਿਆ ਕਰੂ ਬਾਬੇ ਨਾਨਕ ਤੋਂ ਸਿੱਖਿਆ ਕਿਰਤ ਕਰਨੀ ਇੱਕ ਗੁਰੂ ਘਰ ਹਾਜ਼ਰੀ ਜ਼ਰੂਰ ਭਰਨੀ ਔਖੇ ਬੜੇ ਕਿਸੇ ਅੱਗੇ ਹੱਥ ਅੱਡਰੇ ਕੇ ਔਖੀ ਬੜੀ ਲੱਗਦੀ ਮਿਹਨਤ ਕਰਨੀ ਔਖੀ ਬੜੀ ਲੱਗਦੀ ਮਿਹਨਤ ਕਰਨੀ ਬਾਬੇ ਨਾਨਕ ਤੋਂ ਸਿੱਖਿਆ ਕਿਰਤ ਕਰਨੀ ਇੱਕ ਗੁਰੂ ਘਰ ਹਾਜ਼ਰੀ ਜ਼ਰੂਰ ਭਰਨੀ ਗੁਰੂ ਘਰ ਹਾਜ਼ਰੀ ਜ਼ਰੂਰ ਭਰਨੀ ਔਖੇ ਬੜੇ ਕਿਸੇ ਅੱਗੇ ਹੱਥ ਅੱਡਰੇ ਕੇ ਔਖੀ ਬੜੀ ਲੱਗਦੀ ਮਿਹਨਤ ਕਰਨੀ ਔਖੀ ਬੜੀ ਲੱਗਦੀ ਮਿਹਨਤ ਕਰਨੀ ਇਹਨਾਂ ਤਾਂ ਨਹੀਂ ਆਇਆ ਲੋਟ ਆਉਣਾ ਕੋਈ ਨਾ ਤੂੰ ਇਹੀ ਗੱਲ ਫੜੀ ਬੈਠਾ ਕੁਛ ਨਹੀਂ ਹੁੰਦਾ ਪਰਵਾਹ ਨਾ ਮੰਨ ਨਹੀਂ ਯਾਰ ਇਹਨਾਂ ਦਾ ਨਹੀਂ ਲੋਟ ਆਉਂਦਾ ਇਹ ਤਾਂ ਮਿੰਟ ਮਿੰਟ 'ਤੇ ਲੜਦੀਆਂ ਰਹਿੰਦੀਆਂ ਨੇ ਕਿਵੇਂ ਮਰਜ਼ੀ ਕਰੀ ਜਾਣ ਜਦੋਂ ਆਪਣੇ 'ਚ ਕੋਈ ਫਰਕ ਨਹੀਂ ਕੁਛ ਮਰਜ਼ੀ ਕਰੀ ਜਾਣ ਚਾਹੇ ਇਹਨਾਂ ਦੀ ਨਹੀਂ ਕੋਈ ਫਾਲ ਪੁੱਗਣ ਦਿੰਦੇ ਨਾ ਉਹ ਤਾਂ ਚੱਲ ਠੀਕ ਹੈ ਐਂ ਤਾਂ ਆਪਣਾ ਤਾਂ ਭਾਈਆਂ ਦਾ ਕਾਹਦਾ ਫਰਕ ਹੈ ਬਸ ਫਿਰ ਆਪਣੇ 'ਚ ਫਰਕ ਨਹੀਂ ਚਾਹੀਦਾ ਪਰਵਾਹ ਨਾ ਮੰਨ ਸੋਚ ਨਾ ਕਰ ਤੂੰ ਮੈਂ ਤਾਂ ਤੇਰੇ ਹੁੰਦੇ ਆਪਾਂ ਨੂੰ ਕਾਹਦੀ ਸੋਚ ਹੈ ਪਰਵਾਹ ਨਾ ਮੰਨ ਕੁਛ ਨਹੀਂ ਹੁੰਦਾ ਅਤੇ ਤੂੰ ਐਂ ਕਰ ਤੂੰ ਆਪ ਦੋ ਭਾਂਡੇ ਜੇ ਫਿਰ ਉਹ ਕਰਦੇ ਧੋ ਦੇ ਇੰਨੇ ਮੈਂ ਉਹ ਬੱਟ ਜੀ ਕੱਢ ਦਿੰਦਾ ਫਿਰ ਹੈਂ ਠੀਕ ਹੈ ਫਿਰ ਆਪਾਂ ਚੱਲਾਂਗੇ ਘਰੇ ਚੰਗਾ
ਸੰਨੀ ਦਾ ਟਾਈਮ ਹੋਇਆ ਸੰਨੀ ਰਲਾ ਦੇ ਨੌ ਪਾਲਸ ਲਾ ਕੇ ਨਹੀਂ ਸੰਨੀ ਹੁੰਦੀਆਂ ਮੈਥੋਂ ਨਹੀਂ ਹੁੰਦੀ ਫੇਰ ਲਾ ਲਈ ਨੌ ਪਾਲਸ ਵੇਲੇ ਟਾਈਮ 'ਚ ਮੈਥੋਂ ਨਹੀਂ ਹੁੰਦੀ ਸੰਨੀ ਉਹਨੂੰ ਕਹਿ ਦੇ ਮੇਰਾ ਨੌਕ ਮੈਂ ਲੈਣੀ ਹੈ ਪਹਿਲਾਂ ਮੈਂ ਖੇਤ ਰੋਟੀ ਫੜਾ ਕੇ ਗਈ ਹਾਂ ਮੈਥੋਂ ਨਹੀਂ ਹੁੰਦੀ ਹੁਣ ਸੰਨੀ ਸੰਨੀ ਤਾਂ ਤੈਨੂੰ ਕਰਨੀ ਪਊ ਤੇਰਾ ਕੰਮ ਹੈ ਦੋਨੇ ਜਣੀਆਂ ਵਗ ਜਾਓ ਇੱਕ ਜਣੀ ਧਾਰ 'ਚ ਉਹ ਲਿਓ ਇੱਕ ਜਣੀ ਸੰਨੀ ਰਲਾ ਲਿਓ ਤੇਰੇ ਕਰਕੇ ਵਗ ਜਾਂਦੀ ਅੱਜ ਮੰਮੀ ਮੈਂ ਕੱਲ੍ਹ ਤੋਂ ਮੈਂ ਅੱਡੀ ਹੋਊਂਗੀ ਮੈਂ ਕਿਹੜਾ ਤੇਰੇ ਨਾਲ ਰਹਿਣ ਦਾ ਕੋਈ ਸ਼ੌਕ ਨਹੀਂ ਹੈਗਾ ਮੈਨੂੰ ਬਿੱਲੇ ਅੱਗੇ ਵੀ ਜਾ ਕੇ ਆਉਣਾ ਸੀਗਾ ਕਮੈਨ ਵਾਸਤੇ ਅੱਛਾ ਜਾ ਐਂ ਵੱਢ ਜਾਣਗੇ ਨੰਬਰ ਲਵਾ ਲਈ ਆਪਣਾ ਨਾ ਨੰਬਰ ਤਾਂ ਲਾਉਣਗੇ ਆਏ ਸਾਰੇ ਉਹਨਾਂ ਤੋਂ ਕਹਿ ਦੀ ਕਹਿ ਕੇ ਰੱਖ ਪਹਿਲੇ ਕਿਸੇ ਉਹ ਦੂਜੇ ਆਪਣੇ ਤੋਂ ਪਹਿਲਾਂ ਵੜਾ ਲੈਣ ਉਹਨਾਂ ਤੋਂ ਕਹਿ ਪਹਿਲਾਂ ਹੀ ਵੱਢ ਜਾਓ ਭਾਈ ਸਾਡੀ ਤਾਂ ਨਾ ਨਾ ਹਾਂ ਤਾਂ ਕਰ ਪਤਾ ਉਹਨਾਂ ਨੂੰ ਵੀ ਪੱਕੇ ਗਾਹਕ ਨੇ ਨਾ ਚਲੋ ਫਿਰ ਵੀ ਇੱਕ ਵਾਰੀ ਕਹਿ ਦਿਓ ਨਾ ਚੱਲ ਦੇਖਦੇ ਹਾਂ ਫਿਰ ਲੈ ਮੈਨੂੰ ਫੜਾ ਦੇ ਮਾਤਾ ਮੂੰਹ ਲੈ ਡੇਗੀ ਬੈਠੀ ਹੈ ਆਈ ਬੈਠੀ ਤੀ ਪੁੱਤਾ ਇਹਨਾਂ ਦੀ ਸੋਚ ਖਾਈ ਜਾਂਦੀ ਹੈ ਨਾ ਤਾਂ ਇਹ ਕੋਈ ਕੰਮ ਕਰਦੀਆਂ ਦਿਖਦੀਆਂ ਨੇ ਸਕੀਆਂ ਭੈਣਾਂ ਦਾ ਰਿਸ਼ਤਾ ਲਿੱਤਾ ਤੀ ਜਿਵੇਂ ਕੋਈ ਘਰ ਨੂੰ ਨਜ਼ਰ ਲੱਗੀ ਹੁੰਦੀ ਹੈ ਹੁਣ ਕੰਮ ਵੰਡਿਆ ਸੀ ਕੰਮ ਵੀ ਨਹੀਂ ਠੀਕ ਆਇਆ ਇਹਨਾਂ ਦਾ ਤਾਂ ਵੰਡਿਆ ਹੋਇਆ ਆ ਹੁਣ ਫਿਰ ਉਹੀ ਕੁਛ ਕਰਦੀਆਂ ਨੇ ਉਹ ਤਾਂ ਮੈਨੂੰ ਪਤਾ ਹੀ ਸੀ ਇਹ ਐਂ ਕਾਹਨੂੰ ਲੋਟ ਆਉਂਦੀਆਂ ਨੇ ਐਂ ਨਹੀਂ ਸੁਧਰਦੀਆਂ ਹੈਗੀਆਂ ਇਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦਾ ਨਹੀਂ ਜੱਬ ਮੁੱਕਣਾ ਮੇਰੀ ਸੁਣ ਲਓ ਗੱਲ ਜੇ ਅੱਡ ਹੋਊਗੇ ਮੈਂ ਤਾਂ ਕੰਮ ਤਾਂ ਕਰੂੰ ਮੈਂ ਵੀ ਫੇਰ ਹੀ ਕਰੂੰ ਜੇ ਅੱਡ ਹੋਊਗੇ ਦੇਖ ਲਓ ਅੱਡ ਤਾਂ ਅਸੀਂ ਹੁੰਦੇ ਨਹੀਂ ਕੰਮ ਦੇ ਰੌਲਾ ਕੰਮ ਅਸੀਂ ਆਪੇ ਕਰ ਲਾਂਗੇ ਤੁਸੀਂ ਵਿਹਲੀਆਂ ਬੈਠੋ ਮਾਂ ਤੂੰ ਰੋਟੀ ਰੋਟੀ ਲਾ ਦਿਆ ਕਰੇਂਗੀ ਲਾ ਦਿਆ ਕਰਾਂਗੇ ਪੁੱਤ ਹੋਰ ਤੂੰ ਰੋਟੀ ਰੋਟੀ ਲਾ ਹੀ ਜਾਈ ਬਾਕੀ ਕੰਮ ਅਸੀਂ ਆਪ ਕਰਾਂਗੇ ਪਰ ਅੱਡ ਨਹੀਂ ਅਸੀਂ ਹੁੰਦੇ ਬਹਿ ਜਾਓ ਵਿਹਲੀਆਂ ਬਹਿ ਜਾਓ ਆਰਾਮ ਕਰੋ ਤੁਸੀਂ ਅਸੀਂ ਆਪੇ ਕਰਾਂਗੇ ਸਾਰਾ ਕੰਮ ਆਪੇ ਕਰਾਂਗੇ ਸਾਰਾ ਕੰਮ ਆਪ ਕਰਾਂਗੇ ਪਰ ਅੱਡ ਨਹੀਂ ਅਸੀਂ ਹੁੰਦੇ ਸੋਨੂੰ ਕੰਮ ਨੂੰ ਨਹੀਂ ਹੁਣ ਕੋਈ ਵੀ ਕਹੂਗਾ ਠੀਕ ਹੈ ਮਨਜ਼ੂਰ ਹੈ ਜਾਓ ਆਰਾਮ ਕਰੋ ਲਾ ਦਨ ਵੀ ਦੇਖਣੇ ਸੀ ਪੁੱਤ ਚੱਲ ਤੁਸੀਂ ਨਹਾ ਨਹੂ ਲਓ ਮੈਂ ਰੋਟੀ ਲਾਉਣੀ ਆ ਲਾ ਲਓ ਹੋਰ ਹਿੰਮਤੀ ਨਾ ਡੇ ਗਿਆ ਬਸ ਚੱਕ ਲੂ ਇੱਕ ਹੋਰ ਆਊਗਾ ਦੂਆ ਇੱਕ ਕੋਈ ਨਾ ਕੋਈ ਨਾ ਬੂਵਾ ਮਰ ਜਾ ਕਿੱਧਰ ਵਾ ਗਿਆ ਲੈ ਪ੍ਰਾਹੁਣੇ ਗੋਹਾ ਸਿੱਟੀ ਜਾਂਦੇ ਨੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੁੱਤ ਕਿੱਧਰ ਵਾ ਗਿਆ ਕਿ ਢਿੱਲੇ ਮਿਸਿਆ ਹੋ ਗਈਆਂ ਨਾ ਕਰੀ ਨੇ ਕਰੀ ਨੇ ਕਿੱਥੇ ਨੇ ਲੈ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਲੰਘ ਚਲੋ ਕੋਈ ਨਹੀਂ ਭੈਣ ਤਾਂ ਬੈਠੀ ਹੈ ਹੈ
ਸਤਿ ਸ਼੍ਰੀ ਅਕਾਲ ਸਾਨੀ ਸਤਿ ਸ਼੍ਰੀ ਅਕਾਲ ਹੋਰ ਕੀ ਨੇ ਠੀਕ ਹੈ ਕੀ ਕਿਆ ਪਰਿਵਾਰ ਆਪਣਾ ਹਾਂ ਠੀਕ ਠਾਕ ਵਧੀਆ ਹੋਰ ਤੁਸੀਂ ਸੁਣਾਓ ਠੀਕ ਹੈ ਵਧੀਆ ਲੈ ਕੁੜੇ ਸੁਖਪਾਲ ਪਾਣੀ ਤੇਰੀ ਮੰਮੀ ਆਈ ਹੈ ਪਾਣੀ ਲਿਆਓ ਸਤਿ ਸ਼੍ਰੀ ਅਕਾਲ ਮੰਮੀ ਸਤਿ
ਐਂ ਤਾਂ ਦੇਖਿਆ ਕਰੋ ਕਿ ਪ੍ਰਾਹੁਣਾ ਤਾਂ ਗੋਹਾ ਸਟਿਆਉਂਦੇ ਹੁੰਦੇ ਨੇ। ਨਾ ਤੁਹਾਡੀ ਮੰਮੀ ਕੁਛ ਕਹਿੰਦੀ ਹੈ ਭੈਣੇ? ਤੂੰ ਕਿਹਾ ਤੀ ਭੈਣੇ, ਅੱਖੇ ਨਹੀਂ ਲੱਗਦੀਆਂ। ਕਹਿੰਦੀ ਇਸ ਤਰ੍ਹਾਂ ਆਰਾਮ ਕਰਦੇ ਹੋ, ਕਹਿੰਦੇ ਫਿਰ ਖਿੱਚ ਕੇ ਆ ਕੇ ਕੰਮ ਵੀ ਵੰਡ ਲਿਆ, ਫਿਰ ਵੀ ਠੀਕ ਆਇਆ। ਉਹ ਕਹਿੰਦੀ ਅਸੀਂ ਤਾਂ ਆਪ ਹੀ ਕੰਮ ਕਰ ਲਾਂਗੇ। ਨਾ ਪੁੱਤ, ਇਹ ਤਾਂ ਕੰਮ ਠੀਕ ਨਹੀਂ ਹੈਗਾ। ਮੈਨੂੰ ਕਿੱਥੇ ਭਤੀਜਦੀਆਂ ਨੇ, ਕਦੇ ਉਹ ਕਮਰੇ 'ਚ ਵੜ ਗਈ, ਕੋ ਕਮਰੇ 'ਚ ਵੜ ਗਈ। ਹੁਣ ਗੱਲ ਕਰੋ, ਤੇਰੀ ਮੰਮੀ ਦੇ ਸਾਹਮਣੇ ਬਹਿ ਕੇ ਕਿਵੇਂ ਕਰਨਾ ਚਾਹੁੰਦੀ ਹੋ? ਉਹ ਕਹਿੰਦੀ ਮੈਂ ਅੱਡ ਹੋਊਂਗੀ, ਉਹ ਕਹਿੰਦੀ ਮੈਂ ਅੱਡ ਹੋਊਂਗੀ। ਅੱਡ ਤਾਂ ਭਾਈ ਅਸੀਂ ਕਰਦੇ ਨਹੀਂ, ਸਾਡੇ ਮੇਰੇ ਤਾਂ ਪੁੱਤਾਂ ਦਾ ਫਰਕ ਪਵਾ ਦੇਣਗੀਆਂ ਇਹ। ਪੂਰਾ ਫਰਕ ਨਹੀਂ ਉਹਨਾਂ ਦੇ ਜਵਾਕਾਂ ਦਾ। ਨਾ ਅੱਡ ਹੋਣ ਨੂੰ ਕੀ ਲੰਮ ਚੜਾਏਗਾ, ਦੋ ਜਣੀ ਹੋ ਤੁਸੀਂ, ਆਪਦਾ ਰਲ ਮਿਲ ਕੇ ਕੰਮ ਕਰਿਆ ਕਰੋ। ਇਹ ਕੀ ਚੰਗੇ ਲੱਗਦੇ ਨੇ? ਲਮੈਂ ਤਾਂ ਜਦੋਂ ਆਈ ਉੱਥੇ ਗੋਹਾ ਸਿੱਟੀ ਜਾਣ, ਲਵੇਂ ਤਾਂ ਗੋਡੇ ਗੋਡੇ ਸ਼ਰਮ ਆਈ। ਤੁਸੀਂ ਮੈਂ ਉਹਨਾਂ ਅੰਦਰ ਬੈਠੀਆਂ ਬੜੀਆਂ। ਹਾਂ ਬੋਲ ਵੱਡੀ ਹੈ, ਹੁਣ ਤੂੰ ਦੱਸ। ਜੇ ਭਲਾ ਪੁੱਤ ਮੈਂ ਆਪਣੇ ਤੁਹਾਡੇ ਭਰਾ ਤੋਂ ਕੰਮ ਕਰਾਉਣ, ਫਿਰ ਤੁਸੀਂ ਜਰ ਲਓਗੀਆਂ? ਨਾਲੇ ਮੈਂ ਇੱਥੋਂ ਭਾਂਡੇ ਮੈਂ ਜਾਉਣ। ਇਹ ਕੀ ਕੀਤਾ ਤੁਸੀਂ ਨੇ? ਨਾ ਮੰਮੀ, ਸੱਤ ਤਾਂ ਨਹੀਂ ਜਾਇਆ ਜਾਂਦਾ। ਫਿਰ ਇਹ ਕਿਵੇਂ ਜਰਨਗੇ? ਇਹ ਤਾਂ ਮੰਮੀ ਗਲਤੀ ਹੋ ਗਈ ਸਾਤ ਤੋਂ। ਫਿਰ ਕੰਮ ਕਰਿਆ ਕਰੋ ਪੁੱਤ। ਨਾ ਕਰਿਆ ਕਰਾਂਗੇ ਅੱਗੇ ਤਾਂ ਮੰਮੀ। ਹਾਂ ਇਹ ਤਾਂ ਭੈਣ ਜੀ ਰੋਟੀ ਪਕਾਉਣੋਂ ਵੀ ਹਟ ਗਈਆਂ। ਲੈ ਦੱਸ, ਰੋਟੀ ਮੈਂ ਥੱਪਦੀਆਂ ਜਵਾਕਾਂ ਦੀ? ਜਵਾਕ ਗੋਹਾ ਕੂੜਾ ਕਰਦੇ ਨੇ, ਨੀਰਾ ਚਾਰਾ ਪਾਉਂਦੇ ਨੇ। ਨਾ ਭੈਣੇ, ਇਹ ਤਾਂ ਕੋਈ ਗੱਲ ਠੀਕ ਨਹੀਂ ਹੈ। ਮੰਮੀ ਮਾਫ ਕਰ ਦੇ ਇੱਥੇ ਸਾਨੂੰ, ਬਸ ਹੁਣ ਆਪ ਹੀ ਕੰਮ ਕਰ ਲਿਆ ਕਰਾਂਗੇ। ਸਾਰਾ ਕੰਮ ਅਸੀਂ ਆਪ ਹੀ ਕਰਾਂਗੇ, ਮੈਂ ਛੱਡ ਦੂੰ ਇੱਥੇ। ਬਸ ਇਦੂ ਬਸ ਇਦੂ ਮੈਂ ਤਾਂ ਨਾ ਕੋਈ ਕੰਮ ਕਰਨਾ, ਨਾ ਕੋਈ ਸ਼ਿਕਾਇਤ ਨਹੀਂ ਦਿੰਦੀ ਇਦੂ ਮੁੜ। ਹਾਂ ਰਲ ਮਿਲ ਕੇ ਕੰਮ ਕਰਿਆ ਕਰੋ ਮੇਰੇ ਇੱਥੇ ਆ। ਅਗਲਾ ਦੇਖਣ ਵਾਲਾ ਕੀ ਕਹੂ? ਮੰਦਾ ਲੈ ਬੁਲਾਈ ਸ਼ਰਮਾ ਆਈ ਜਦੋਂ ਪ੍ਰਾਹੁਣੇ ਗੋਹਾ ਸੀ। ਬਸ ਛੱਡ ਦੇ ਮੰਮੀ ਇੱਥੇ ਕੰਮ। ਚੱਲ ਕੋਈ ਨਹੀਂ, ਅੱਗੇ ਪਿੱਛੇ ਦੀ ਹੁਣ ਗਲਤੀ ਮਾਫ ਕਰੋ, ਆਪਦਾ ਕੰਮ ਕਰੋ ਰਲ ਮਿਲ ਕੇ ਦੋਨੇ ਭੈਣਾਂ। ਕਿਸੇ ਨੂੰ ਪਤਾ ਨਾ ਲੱਗੇ ਵੀ ਆ ਜਿਹੜੀਆਂ ਦੋ ਦਿਨ ਗੱਲਾਂ ਹੋਈਆਂ ਨੇ। ਨਾ ਕੋਈ ਨਾ ਮੰਮੀ, ਹਾਂ ਜਮੀਂ ਨਾ ਪਤਾ ਲੱਗੇ ਕਿਸੇ ਨੂੰ, ਇਦੋਂ ਮੁੜ ਕੇ ਲੜਦੇ ਹੋਰ। ਹਾਂਜੀ ਸਤਿ ਸ਼੍ਰੀ ਅਕਾਲ, ਇਹ ਤਾਂ ਹੁਣ ਸਮਝ ਗਈਆਂ। ਜੇ ਤੁਸੀਂ ਵੀ ਇਹ ਗਲਤੀ ਕਰ ਰਹੇ ਹੋ ਤਾਂ ਅੱਜ ਤੋਂ ਤੁਸੀਂ ਵੀ ਇਹ ਸਮਝ ਲਵੋ ਕਿ ਇੱਕੇ ਵਰਗੀ ਰੀਸ ਨਹੀਂ। ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ ਇਹ ਕੁਛ ਨਾਮ ਨੇ ਜਿਨ੍ਹਾਂ ਨੇ ਸਾਡੀ ਵੀਡੀਓਜ਼ ਦੇ ਨੀਚੇ ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਐਪਰੀਸ਼ੀਏਟ ਕੀਤਾ। ਹਰਜੀਤ ਸੇਖੋਂ, ਜਸਪ੍ਰੀਤ ਸੇਖੋਂ ਸਾਊਦੀ ਅਰਬ, ਗੁਰਬਚਨ ਸਿੰਘ ਚਾਹਲ, ਦਵਿੰਦਰ ਕੌਰ ਤੇਜਾ, ਬਲਵੀਰ ਸਿੱਧੂ, ਕਿਰਨਪ੍ਰੀਤ ਕੌਰ ਬਠਿੰਡਾ, ਦਲਜੀਤ ਕੌਰ, ਜੋਤ ਬੇਣੀਵਾਲ, ਪ੍ਰਦੀਪ ਸਿੰਘ ਪੱਜੂ, ਪਨਵੀਰ ਬਕਨੌਰ, ਜਸਵੀਰ ਕੌਰ, ਅਮਨਦੀਪ ਸਿੰਘ, ਰਾਜਿੰਦਰ ਜੈਲਦਾਰ, ਸੁਖਪਾਲ ਕੌਰ, ਲੱਖੀ ਚਾਹਲ, ਬਲਵੰਤ ਸਿੰਘ, ਵਿੱਕੀ ਸ਼ਰਮਾ, ਨਿੰਦਾ ਮਾਨਸਾ, ਕਾਲਾ ਮਾਨਸਾ, ਧੰਨਵਾਦ ਜੀ ਸਾਨੂੰ ਐਪਰੀਸ਼ੀਏਟ ਕਰਨ ਲਈ। ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਸ਼ੁਕਰੀਆ ਜੀ, ਮਿਹਰਬਾਨੀ।